ਮਾਮਲਾ ਜੀ ਬੱਚੇ ਗਏ ਸੀਗੇ ਸਰ ਮਲਟੀਪਲੈਕਸ ਦੇ ਵਿੱਚ ਮੂਵੀ ਦੇਖਣ ਤਾਂ ਮੂਵੀ ਦੇਖ ਕੇ ਜਦੋਂ ਬਾਹਰ ਆਉਂਦੇ ਆ ਤੇ ਉੱਥੇ ਅੰਦਰ ਕਾਰ ਖੜੀ ਸੀਗੀ ਤੇ ਉਹਦੇ ਚੋਂ ਬੰਦੇ ਦਾਤਰ ਕੱਢ ਕੇ ਤੇ ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ ਉਹ ਉਹਨਾਂ ਨੂੰ ਪੁੱਛ ਰਹੇ ਹੱਥ ਜੋੜ ਰਹੇ ਵੀ ਸਾਡਾ ਕਸੂਰ ਕੀ ਸਾਨੂੰ ਦੱਸਿਆ ਜਾਵੇ ਤੇ ਉਹ ਜਿਹੜਾ ਵੀ ਉਹਨਾਂ ਨੂੰ ਛਡਾਉਣ ਜਾਂਦਾ ਉਹਦੇ ਦਾਤਰ ਮਾਰੀ ਜਾ ਰਹੇ ਜੀ ਦੋ ਬੰਦਿਆਂ ਦੀਆਂ ਬਾਹਾਂ ਵੱਡੀਆਂ ਗਈਆਂ ਜੀ ਇੱਕ ਦੋ ਬੰਦਿਆਂ ਦੇ ਉਦਾਂ ਖਰੋਚਾਂ ਆਈਆਂ ਜੀ ਅਸੀਂ ਗਏ ਸੀ ਫੁਟੇਜ ਲੈਣ ਗਏ ਜੀ ਮੈਨੇਜਰ ਸਾਹਿਬ ਨੇ ਫੁਟੇਜ ਦੇਣ ਤੋਂ ਮਨਾ ਕਰਤਾ ਕਹਿੰਦੇ SHO ਸਾਹਿਬ ਲੈ ਗਏ ਆ SHO ਸਾਹਿਬ ਨਹੀਂ ਦੇ ਰਹੇ ਫੁਟੇਜ ਪਰ 5 ਘੰਟੇ ਬਾਅਦ ਪੁਲਿਸ ਆ ਰਹੀ ਹੈ ਜੀ ਉਹ ਹਾਲੇ ਅਸੀਂ ਆਈਡੈਂਟੀਫਾਈ ਨਹੀਂ ਕੀਤੇ ਜੀ ਉਹ ਤੇ ਇਹਨਾਂ ਦੇ ਕਹਿਣ ਦੇ ਆਧਾਰ ਤੇ ਆ ਨਾ ਕਿ ਅਸੀਂ ਉਹ ਬੰਦੇ ਫੜ ਲਏ ਆ ਬਟ ਹਾਲੇ ਅਸੀਂ ਥਾਣੇ ਨਹੀਂ ਗਏ ਦੇਖਿਆ ਨਹੀਂ ਕੀ ਕੀਤਾ ਇਹਨਾਂ ਨੇ ਪਰ ਸਾਡੇ ਕੋਲ 5-6 ਘੰਟੇ ਬਾਅਦ ਪਹੁੰਚੇ ਆ ਜੀ ਕਰਨਦੀਪ ਉਹ ਰੇਡੀਅੰਟ ਕੈਸ਼ ਮੈਨੇਜਰ ਦੇ ਵਿੱਚ ਮੈਨੇਜਮੈਂਟ ਦੇ ਵਿੱਚ ਕੈਸ਼ੀਅਰ ਜੋਬ ਕਰਦਾ ਜੀ ਨਹੀਂ ਜੀ ਨਹੀਂ ਨਹੀਂ ਕੋਈ ਰੰਜਿਸ਼ ਨਹੀਂ ਜੀ ਜਦੋਂ ਅਸੀਂ SHO ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਕਿ ਤਾਂ ਸਾਨੂੰ ਕੰਟਰੋਲ ਮੈਸੇਜ ਆਂਦਾ ਸੀ ਉਸ ਨਾਲ ਜਾਂਦੇ ਕਿ ਉੱਥੇ ਦੇਖ ਕੇ ਪੁਲਿਸ ਉਹ ਭੱਜਦੇ ਤੇ ਨਾਲ ਹੀ ਪੁਲਿਸ ਨੇ ਅੱਗੇ ਜਾ ਕੇ ਇਹ ਫੜ ਲੈਂਦੇ ਸਰ ਅਸੀਂ ਤਾਂ ਮੁੰਡੇ ਲੈ ਕੇ ਇੱਥੇ ਆ ਗਏ ਜੀ ਐਡਮਿਟ ਕਰਵਾਤੇ ਇਹਦੇ ਬਾਰੇ ਨਹੀਂ ਕੁਝ ਕਿਹਾ ਜਾ ਸਕਦਾ ਜੀ ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ ਨਹੀਂ ਜੀ ਨਹੀਂ ਇਹ ਜਾਣਦੇ ਨਹੀਂ ਜੀ ਕਿਸੇ ਨੂੰ ਕੋਈ ਰੰਜਿਸ਼ ਨਹੀਂ ਜੋ ਹੈ ਇਹ ਸਾਨੂੰ ਸਰਵ ਥੀਏਟਰ ਤੋਂ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਇੱਥੇ ਕੁਝ ਜਿਹੜੇ ਆ ਵਿਅਕਤੀ ਆਪਸ ਦੇ ਵਿੱਚ ਝਗੜ ਰਹੇ ਆ ਤਾਂ ਸਾਨੂੰ ਜਿਸ ਟਾਈਮ ਇਹ ਮਿਲੀ ਆ ਆਪਾਂ ਉਹਨਾਂ ਨੂੰ ਜਲਦੀ ਉਸੇ ਟਾਈਮ ਆਪਾਂ ਰਾਊਂਡ ਅਪ ਕਰ ਲਿਆ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਆ ਅਸੀਂ ਬਿਆਨ ਲੈ ਮੈਂ ਖੁਦ ਆਇਆ ਬਿਆਨ ਲੈ ਅਸੀਂ ਜੋ ਵੀ ਕਾਰਵਾਈ ਬਣਦੀ ਲੜਾਈ ਦਾ ਕਾਰਨ ਕੀ ਹੈ ਇਹ ਆਪਸ ਚ ਹਜੇ ਇਨੀਸ਼ੀਅਲ ਸਟੇਜ ਦੇ ਤੇ ਹਜੇ ਤੱਕ ਮੈਂ ਕੁਝ ਨਹੀਂ ਦੱਸ ਸਕਦਾ ਉਹ ਬਿਆਨ ਦੇਣਗੇ ਜੋ ਬਿਆਨ ਦੇਣਗੇ ਮੈਂ ਤੁਹਾਨੂੰ ਉਸੇ ਟਾਈਮ CCTV ਫੁਟੇਜ ਜਿਹੜੇ ਉੱਥੇ ਕੈਮਰੇ ਲੱਗੇ ਆ ਜੀ ਸਰਵ ਦੇ ਵਿੱਚ ਸਰਵ ਮਲਟੀਪਲੈਕਸ ਜਿਹੜਾ ਆ ਵੈਲ ਨੋਨ ਹੈਗਾ ਉਹਦੇ ਵਿੱਚ ਕੈਮਰੇ ਲੱਗੇ ਹੋਏ ਆ ਉਹ ਸਾਰੇ ਜਿਹੜੀ ਘਟਨਾ ਆ ਉਹਦੇ ਵਿੱਚ ਕੈਮਰੇ 'ਚ ਕੈਦ ਹੋ ਚੁੱਕੀ ਹਾਂਜੀ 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 ਸਰ ਬੰਦੇ ਆਪਾਂ ਫੜ ਲਿਆ ਜੀ ਜੀ ਉਹਦੇ ਵਿੱਚ ਗੱਡੀ ਆਉਂਦੀ ਹੈ ਜੀ ਅਰਸ਼ਾਤੀ ਗੱਡੀ ਆਉਂਦੀ ਉਹਦੇ ਵਿੱਚ ਹਥਿਆਰ ਆਉਂਦੇ ਆ ਤੁਸੀਂ ਉਹਨਾਂ ਦੇ ਜਿਹੜੇ ਮੁਲਾਜ਼ਮ ਹੈਗੇ ਸਰਵ ਮਲਟੀਪਲੈਕਸ ਉਹਨਾਂ ਨਾਲ ਗੱਲਬਾਤ ਕੀਤੀ ਵੀ ਗੱਡੀ ਦੀ ਚੈਕਿੰਗ ਕੀਤੀ ਜਾਂ ਨਹੀਂ ਕੀਤੀ ਜਾਂ ਕਿਵੇਂ ਇਸ ਤਰ੍ਹਾਂ ਹੈ ਇਹ ਬਹੁਤ ਇਨੀਸ਼ੀਅਲ ਸਟੇਜ ਤੇ ਹੈਗੀ ਹੈ ਗੱਲ ਮੈਨੂੰ ਕਰ ਲੈਣ ਦਿਓ ਆਪਣੀ ਕਾਰਵਾਈ ਉਸ ਤੋਂ ਬਾਅਦ ਜਿੰਨੀਆਂ ਇਹ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਕਾਰਵਾਈ ਮੈਂ ਕਿ ਬਿਆਨ ਲੈ ਕੇ ਜੋ ਵੀ ਸਾਨੂੰ ਬਿਆਨ ਦੇਣਗੇ ਉੱਤੇ ਉਹਦੇ ਵਿੱਚ ਪੰਜ ਜਾਂ ਸਮਥਿੰਗ ਇਦਾਂ ਦੇ ਆਪਸ ਵਿੱਚ ਬਹੁਤ ਰੌਲਾ ਜਿਹਾ ਪੈ ਰਿਹਾ ਉਹ ਹਜੇ ਤੱਕ ਆਈਡੈਂਟੀਫਾਈ ਕਰਨੇ ਬਾਕੀ ਹਥਿਆਰ ਜਿਹੜੇ ਆ ਇੱਕ ਦੋ ਦਫ਼ਤਰ ਵਗੈਰਾ ਉਹਨਾਂ ਦੀ ਗੱਡੀ ਦੇ ਵਿੱਚੋਂ ਰਿਕਵਰ ਹੋ ਗਏ ਹਾਂਜੀ ਰਿਕਵਰ ਸਰ ਇਹਨਾਂ ਦੇ ਸੱਟਾਂ ਲੱਗੀਆਂ ਹੈ ਕੋਈ ਸਟੂਡੈਂਟ ਸੀ ਜਾਂ ਮੈਨੂੰ ਇਹਦੇ ਬਾਰੇ ਪਤਾ ਨੀਸ਼ੀਅਲ ਸਟੇਜ ਹੈ ਮੈਂ ਤੁਹਾਨੂੰ ਬਾਰ ਬਾਰ ਦੱਸ ਰਿਹਾ ਵੀਰ ਜੀ ਮੈਂ ਕਰਕੇ ਕਾਰਨ ਇਹਨਾਂ ਨੂੰ ਪੁੱਛ ਕੇ ਦੱਸਾਂਗੇ ਜੀ